जन्म मरण से जन्म मरण दो थे रहो से जन्म मरण दो थे रहो गुरु नानक जिन परसिया
पर गुरु नानक जिन पर सिया से जन्म मरन दो थे रहो से जन्म मरन दो थे रहो धन धन ते धन जन धन धन ते धन जन जे कृपाल हर हर भयो जे कृपाल हर हर भयो जे कृपाल हर हर भयो हर गुरु नानक जिन पर सियो हर गुरु नानक जिन पर सिया से जन्म मरन से जन्म मरन दो थे रहो से जन्म मरन दो थे रहो निरंकार आकार निरंकार आकार अचल पूरन अविनाशी निरंकार आकार अचल पूरन अविनाशी हर खुवंत अनंत रूप हर खुमंत अनंत रूप निर्मल विगासी हर खुवंत अनंत रूप निर्मल विगासी निर्मल विगासी हर गुरु नानक जिन परसिया
और गुरु नानक जिन पर सिया से जन्म मरण दोथे रहो से जन्म मरण दोथे रहो गुण गावे बेअंत गुण गावे बेअंत अंत एक तिल नहीं पासी गुण गावे गुण गावे बेअंत अंत एक तिल नहीं पासी जो को होए कृपाल जो को होए कृपाल सुजन प्रभ तुम्हें मिला सी सुजन प्रभ तुम्हें मिला सी तब तुम्हें मिला सी हर गुरु नानक जिन पर सिया हर गुरु नानक जिन पर सिया से जन्म मरण दोथे रहो से जन्म मरण दोथे रहो धन धन ते धन जन धन धन ते धन जन जे कृपाल हर हर भयो जे कृपाल जे कृपाल हर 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 गुरु नानक जिन पर सिया से जन्म मरण दोथे रहो से जन्म मरण दोथे रहो
ਹਰ ਗੁਰੂ ਨਾਨਕ ਜਿਨ ਪਰਸਿਆ ਹਰ ਗੁਰੂ ਨਾਨਕ ਜਿਨ ਪਰਸਿਆ ਸੇ ਜਨਮ ਮਰਨ ਦੋਂ ਤੇਰੇ ਧਨ ਧਨ ਤੇ ਧਨ ਜਨ ਧਨ ਧਨ ਤੇ ਧਨ ਜਨ ਜੈ ਕਿਰਪਾਲ ਹਰ ਹਰ ਭਇਓ ਜੈ ਕਿਰਪਾਲ ਹਰ ਹਰ ਭਇਓ ਨਿਰੰਕਾਰ ਆਕਾਰ ਨਿਰੰਕਾਰ ਆਕਾਰ ਅਛਲ ਪੂਰਨ ਆਪਣਾ ਸੀ ਨਿਰੰਕਾਰ ਆਕਾਰ ਅਛਲ ਪੂਰਨ ਆਪਣਾ ਸੀ ਹਰ ਖੁਵਨ ਹਰ ਖੁਵੰਤ ਅਨੰਤ ਰੂਪ ਨਿਰਮਲ ਬੇਗਾ ਸੀ ਗੁਣ ਗਾਵੇ ਗੁਣ ਗਾਵੇ ਬੇਅੰਤ ਗੁਣ ਗਾਵੇ ਬੇਅੰਤ ਅੰਤ ਇੱਕ ਤਿਲ ਨਹੀਂ ਪਾਸੀ ਅੰਤ ਨ ਸਿਫਤੀ ਕਹਿਣ ਨ ਅੰਤ ਗਾਵੇ ਤੁਧ ਨੂੰ ਪੌਣ ਪਾਣੀ ਮੈਂ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਗੁਣ ਗਾਵੇ ਬੇਅੰਤ ਅੰਤ ਇੱਕ ਤਿਲ ਨਹੀਂ ਪਾਸੀ ਅੰਤ ਨ ਸਿਫਤੀ ਕਹਿਣ ਨ ਅੰਤ ਅੰਤ ਨ ਕਰਨੇ ਦੇਣ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਆਕਾਰ ਨਿਰੰਕਾਰ ਆਕਾਰ ਅੰਤ ਨ ਜਾਪੈ ਕੀਤਾ ਆਕਾਰ ਨਿਰੰਕਾਰ ਆਕਾਰ ਵਿਰੋਧੀ ਸ਼ਬਦ ਇਕੱਠੇ ਕਰ ਦਿੱਤੇ ਅਣਹੋਣੀ ਚੀਜ਼ ਸ੍ਰੀ ਸੁਖਮਨੀ ਸਾਹਿਬ ਦੀ ਵਿਆਖਿਆ ਲੜੀਵਾਰ ਗੁਰੂ ਗ੍ਰੰਥ ਸਾਹਿਬ ਅਕਾਡਮੀ ਕੈਨੇਡਾ ਤੋਂ ਚੱਲ ਰਹੀ ਹੈ ਉਸ ਵਜੋਂ ਉਹਦੇ ਵਿੱਚ ਵੀ ਇੱਕ ਵਾਰ ਇੱਕ ਲਫ਼ਜ਼ ਆਇਆ ਸਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਤਰਤੀਬ ਕਿੰਨੀ ਖੂਬਸੂਰਤ ਹੈ। ਪਹਿਲਾਂ ਅਸ਼ਟਪਦੀ ਹੈ ਸਿਰਜਣਾ ਦੀ,
रचना दी उस्तत करें अनेक जन अंत न पारंवार नानक रचना प्रभ रची। हुण इह सारी अष्टपदी पढ़ो विचार करदे आ, मैं अर्ज़ कीती सी सारी अष्टपदी पढ़ो, इहदे विच गल रचना दी ते रचना जिहड़ी है उहदी सीमा है। रचना किसे केले विच वो असीम नहीं हो सकती, लॉजिक है। इसलिए सारी अष्टपदी विच जिन्नियां गल्लां ने लॉजिक ने, पर इस तो अगली अष्टपदी जिहड़ी है वो रचना दी नहीं रचनहार दी है, बिल्कुल नाल नाल ने दोनों अष्टपदियां। उस्तत करे अनेक जन अंत न पारंवार नानक रचना प्रभ रची, इत्थे रचना दी गल है। इसलिए कई कोट होए पुजारी, कई कोट आचार व्यवहारी, सारी रचना दी गल है। इस तो अगली अष्टपदी जिहड़ी है वह रचना दी नहीं रचनहार दी, करन कारण प्रभ एक है, दूसर नाही कोय, रचनहार की गल आ गई। तो रचनहार क्योंकि असीम है, वो किसी बंधन विच नहीं, वो हर सब काम वह भी कर सकता जेडे साड़ी सीमा तो बाहर होवे, साड़ी सोच तो भी बाहर होवे। इसलिए तुसी रचनहार की जिहड़ी है करन कारण प्रभ एक है वाली अगली अष्टपदी पढ़ोगे ना, उनके विच कई गल्लां ऐसियां ने जिहड़ियां असीम ने, साड़ी पहुंच तो साड़ी सोच तो बाहर ने। उत्थे लफ्ज़ ऐसे ने, रचनहार की गल चल रही, वो असीम है। करन करावन करने हार, इसके हाथ कहां विचार, जैसी दिष्ट करे तैसा हो। उत्थे ये भी याद आख दिता, उनकी मर्जी होवे तां बिना सास तो रख लवे, हैं असीम है, असी आखांगे बिना सास तो किवें रह सकदा। पर गल हुण इत्थे सीमा की नहीं चल रही, रचनहार की चल रही है, रचना की नहीं चल रही। रचना तो यही सोचेगी कि बिना सास तो किवें रह सकदा। उत्थे तुसी एक कदी अष्टपदी विचारो, अज समा नहीं, मैं उस पासे नहीं जाना चाहता, उत्थे असीम दी गल चल रही है। इत्थे हुण गल असीम तो शुरू हुई है, असीम तो शुरू हुई है, ते बड़े खूबसूरत ढंग नाल आरंभ किया ने। निरंकार आकार, जिहड़ा निराकार है, जिंदा कोई आकार नहीं। निरंकार ते आकार दो विरोधी शब्द ने। ओ प्रभु जिहड़ा निराकार है, उनका कोई आकार नहीं, कोई वक्खरा वजूद नहीं, कोई वक्खरी तस्वीर नहीं, रूप नहीं, रंग नहीं, ओ हुण आकार विच आ गया है, रचना कर रही सी। पहला निराकार से हुण वो आकार विच आ गया, दिसण विच आ गया। पर हुण सोचना अगलियां लाइनां नूं नाल है, क्योंकि असीम दी गल चल रही है ने, इसलिए कुछ गल्लां बुझण वालियां ने। हुण जदों आकार विच आ गया, अविनाशी नहीं हो सकता, रुकना पएगा। जिहड़ी चीज आकार विच है, जिंदा कोई आकार है, जिहड़ी दिसदी है, उनके बारे आप ही फैसला दे रहे हैं कि जो दिस है जिहड़ी आकार विच है, जिहड़ी दिसदी है वो बिनसदी है, जो दिस है सो सगल बिनासे बिनसदी है। तो केड़ी अजीब गल है, निरंकार आकार विच आ गया है ते हुण भी अविनाशी है, बिनसदा नहीं, ना वो मरे न
ਨਾ ਹੋਵੇ ਸੋਗ, ਕੋਈ ਕੁਛ ਗੱਲਾਂ ਵਿਚਾਰਨੀਆਂ ਨੇ ਬਾੜੀ ਦੀਆਂ। ਸਤਿਗੁਰ ਨੇ ਜੋ ਕੁਝ ਆਖਿਆ ਬੜੇ ਖੂਬਸੂਰਤ ਢੰਗ ਨਾਲ ਉਹਨੂੰ ਸੰਸਾਰ ਅੰਦਰ ਸਪਸ਼ਟ ਕੀਤਾ। ਨਿਰੰਕਾਰ ਆਕਾਰ ਅਛਲ ਪੂਰਨ ਅਬਨਾਸੀ, ਉਹ ਆਕਾਰ ਵਿੱਚ ਵੀ ਆ ਗਿਆ, ਪਰ ਆਕਾਰ ਵਿੱਚ ਆਉਣ ਤੋਂ ਬਾਅਦ ਵੀ ਅਬਨਾਸੀ ਕਿਉਂ ਹੈ? ਅਬਨਾਸੀ ਹੈ। ਲਓ ਇਹਦੇ ਦਰਮਿਆਨ ਵਿੱਚ ਇੱਕ ਲਫ਼ਜ਼ ਵਰਤਿਆ ਨੇ, ਉਹ ਇਸ ਦੇ ਅੰਦਰ ਸਾਰਾ ਭੇਤ ਹੈ ਇਸ ਗੱਲ ਦਾ, ਉਹ ਹੈ ਅਛਲ। ਲੈ ਇੱਥੇ ਰੁਕਣਾ ਜ਼ਰਾ, ਇਸ ਲਫ਼ਜ਼ ਨੂੰ ਜ਼ਰਾ ਜ਼ਿਹਨ ਵਿੱਚ ਰੱਖਿਓ, ਆਪਾਂ ਨੂੰ ਇਸ ਸਵੱਈਏ ਦੇ ਅੰਤ ਤੱਕ ਇਸ ਲਫ਼ਜ਼ ਨੇ ਕੰਮ ਦੇਣਾ ਹੈ, ਉਹ ਹੈ ਅਛਲ। ਨਿਰੰਕਾਰ ਆਕਾਰ ਅਛਲ ਪੂਰਨ ਅਬਨਾਸੀ, ਤੇ ਅਛਲ ਕੌਣ ਹੁੰਦਾ? ਅਛਲ ਛਲਾਈ ਨਹੀਂ ਸਕੇ ਨਾ, ਅਛਲ ਛਲਾਈ ਨਹੀਂ ਛਲੇ, ਜਿਹੜਾ ਠੱਗੀ ਵਿੱਚ ਨਾ ਆਵੇ, ਜਿਹੜਾ ਭਰਮ ਵਿੱਚ ਨਾ ਪਵੇ, ਜਿਹੜਾ ਭੁਲੇਖੇ ਵਿੱਚ ਨਾ ਪਵੇ, ਜਿਹਨੂੰ ਕੋਈ ਛਲ ਨਾ ਸਕੇ ਉਹਨੂੰ ਅਛਲ ਕਹਿੰਦੇ, ਜਿਹਨੂੰ ਕੋਈ ਠੱਗ ਨਾ ਸਕੇ, ਜਿਹਨੂੰ ਭਰਮ ਭੁਲੇਖੇ ਵਿੱਚ ਨਾ ਪਾਇਆ ਜਾ ਸਕੇ ਉਹਨੂੰ ਅਛਲ ਕਹਿੰਦੇ। ਤੇ ਇਹਦਾ ਕੇਂਦਰੀ ਸ਼ਬਦ ਹੈ ਪ੍ਰਭੂ ਜਿਹੜਾ ਹੈ, ਹੁਣ ਆਕਾਰ ਵਿੱਚ ਆ ਗਿਆ ਹੈ, ਪਰ ਆਕਾਰ ਵਿੱਚ ਆਉਣ ਤੋਂ ਬਾਅਦ ਵੀ ਅਬਨਾਸ਼ੀ ਹੈ। ਕਿਵੇਂ? ਕਿਉਂਕਿ ਜਿੰਨਾ ਨਾਸ਼ਵੰਤ ਸੰਸਾਰ ਹੈ ਨਾ, ਉਹ ਅਛਲ ਨਹੀਂ, ਅਛਲ ਨਹੀਂ, ਭੁਲੇਖੇ ਵਿੱਚ ਹੈ। ਨਿਰੰਕਾਰ ਨੇ ਸੰਸਾਰ ਨੂੰ ਸਿਰਜਣ ਤੋਂ ਬਾਅਦ ਇੱਕ ਛਲਾਵਾ, ਜਿਹਨੂੰ ਬਾਣੀ ਅੰਦਰ ਛਲਾਵਾ ਆਖਿਆ ਬਕਾਇਦਾ, ਉਹ ਛਲਾਵਾ ਹੈ ਮਾਇਆ, ਜਿਹਨੇ ਸੰਸਾਰ ਦੇ ਬ੍ਰਹਮਾ ਵਿਸ਼ਨੂੰ ਮਹੇਸ਼ ਤੱਕ ਸਭ ਨੂੰ ਛਲ ਲਿਆ, ਉਹ ਛਲਾਵਾ ਸੰਸਾਰ ਨੂੰ ਦੇ ਦਿੱਤਾ। ਬਲਕਿ ਬਾਬਾ ਕਬੀਰ ਜੀ ਨੇ ਇਸੇ ਲਈ ਰੱਬ ਨੂੰ ਛਲਾਵਾ ਦੇਣ ਵਾਲਾ ਠੱਗ ਆਖਿਆ। ਬਾਬਾ ਕਬੀਰ ਨੇ ਆਖਿਆ ਹਰ ਠੱਗ, ਹਰ ਠੱਗ ਜੱਗ ਕੋ ਠਗੋਰੀ ਲਾਈ, ਪਰਮਾਤਮਾ ਠੱਗ ਹੈ, ਉਹਨੇ ਸੰਸਾਰ ਅੰਦਰ ਇੱਕ ਠੱਗੀ ਪੈਦਾ ਕਰ ਦਿੱਤੀ, ਇੱਕ ਠਗੋਰੀ ਪੈਦਾ ਕਰ ਦਿੱਤੀ, ਤੇ ਸਾਰਾ ਸੰਸਾਰ ਹੀ ਠੱਗਿਆ ਗਿਆ, ਸਾਰਾ ਸੰਸਾਰ ਹੀ ਮਾਇਆ ਦੇ ਘੇਰੇ ਵਿੱਚ ਆ ਗਿਆ। ਰੱਬ ਨੇ ਮਾਇਆ ਪੈਦਾ ਕੀਤੀ, ਸੰਸਾਰ ਉਸ ਮਾਇਆ ਦੇ ਛਲਾਵੇ ਵਿੱਚ ਠੱਗੀ ਵਿੱਚ ਆ ਗਿਆ। ਹਰ ਠੱਗ ਜੱਗ ਕੋ ਠਗੋਰੀ ਲਾਹੀ, ਪਰ ਕਿਹੜੀ ਅਜੀਬ ਗੱਲ ਹੈ, ਜਿਹਨੇ ਪੈਦਾ ਕੀਤੀ ਮਾਇਆ ਉਹ ਆਪ ਮਾਇਆ ਤੋਂ ਰਹਿਤ ਹੈ, ਉਹ ਅਛਲ ਹੈ। ਲਓ ਇੱਥੇ ਰੁਕਣਾ ਚਾਹੁੰਦਾ, ਰੱਬ ਅਛਲ ਕਿਵੇਂ? ਉਹ ਅਛਲ ਹੈ, ਆਪ ਮਾਇਆ ਤੋਂ ਰਹਿ, ਅੰਜਨ ਮਾਹੇ ਨਿਰੰਜਨ ਰਹੀ ਹੈ, ਬਿਨਾ ਮਾਇਆ ਤੋਂ ਰਹਿੰਦਾ, ਬਿਨਾ ਕਾਲਕ ਤੋਂ ਰਹਿੰਦਾ। ਤੇ ਮਨੁੱਖ ਦੇ ਸਾਹਮਣੇ ਵੀ ਇਹੋ ਸਵਾਲ ਸੀ, ਮਾਇਆ ਮੈਂ ਜਿਸ ਰੱਖੇ ਉਦਾਸ, ਉਹਦੇ ਛਲਾਵੇ ਵਿੱਚ ਨਾ ਆਵੇ, ਉਹ ਅਛਲ ਰਹੇ ਤੇ ਛਲਾਈ ਉਹਨੂੰ ਛਲ ਨਾ ਸਕੇ, ਅਛਲ ਛਲਾਈ ਨਾ ਛਲੇ, ਉਹਨੂੰ ਛਲ ਨਾ ਸਕੇ। ਕਹੋ ਕਬੀਰ ਹੋ ਤਾਂਕਾ ਦਾਸ, ਬੜਾ ਮਹਾਨ ਹੈ, ਕਿਉਂਕਿ ਰੱਬ ਦਾ ਵੀ ਉਹ ਸੁਭਾਅ ਹੈ
ਉਹ ਵੀ ਅੱਛਾ ਲੱਗ। ਹੁਣ ਆਪਾਂ ਇਸ ਲਫ਼ਜ਼ ਨੂੰ ਲੈ ਕੇ ਅੱਗੇ ਤੁਰੀਏ। ਨਿਰੰਕਾਰ ਆਕਾਰ ਅਛਲ ਪੂਰਨ ਅਬਨਾਸੀ, ਅਛਲ ਪੂਰਨ ਅਬਨਾਸੀ, ਹਰਖਵੰਤ ਆਨੰਤ ਰੂਪ ਨਿਰਮਲ ਬੇਗਾਸੀ। ਪੂਰਨ ਪਰਮਾਨੰਦ ਹੈ, ਹਰਖਵੰਤ ਹੈ, ਅਨੰਤ ਰੂਪ ਹੈ। ਆਕਾਰ ਜੋ ਹੋਇਆ ਆਕਾਰ ਬਣ ਗਿਆ, ਇਸ ਲਈ ਅਨੰਤ ਰੂਪ ਆਉਂਦੇ ਹੋ ਗਏ, ਗਿਣੇ ਨਹੀਂ ਜਾ ਸਕਦੇ, ਇੰਨੇ ਰੂਪ ਨੇ। ਅਣਅੰਤ ਅਨੰਤ, ਜਿਹਨਾਂ ਦਾ ਅੰਤ ਕੋਈ ਨਹੀਂ, ਕੋਈ ਗਿਣਤੀ ਨਹੀਂ ਹੋ ਸਕਦੀ, ਉਹ ਕਿੰਨਾ ਕਿੰਨਾ ਰੂਪਾਂ ਵਿੱਚ ਕਦੋਂ ਕਦੋਂ ਅਤੇ ਕਿਸ ਵੇਲੇ ਨਜ਼ਰੀ ਪੈ ਜਾਏ। ਫਿਰ ਆਪ ਨਿਰਮਲ ਹੈ ਅਤੇ ਕੇਵਲ ਖੇੜਾ ਹੈ, ਬੇਗਾਸੀ ਹੈ, ਕੇਵਲ ਖੇੜਾ ਹੈ। ਹੁਣ ਦੇਖਣਾ ਹੈ ਆਕਾਰ ਜਿੰਨਾ ਹੈ, ਉੱਥੇ ਦੁੱਖ ਵੀ ਹੈ, ਸੁੱਖ ਵੀ ਹੈ, ਚਿੰਤਾ ਵੀ ਹੈ, ਉਦਾਸੀ ਵੀ ਹੈ, ਪਰ ਉਹ ਕੇਵਲ ਖੇੜਾ ਹੈ, ਅਨੰਤ ਰੂਪ ਨਿਰਮਲ ਬੇਗਾਸੀ। ਉਹਦੇ ਗੁਣ, ਉਹਦੀਆਂ ਸਿਫਤਾਂ ਕਿੰਨੀਆਂ ਕੁ ਆਖਾਂ ਅਤੇ ਕਿੰਨੇ ਕੁ ਲੋਕ ਆਖ ਰਹੇ ਨੇ, ਇਹਨਾਂ ਦੀ ਵੀ ਕੋਈ ਗਿਣਤੀ ਨਹੀਂ। ਗੁਣ ਗਾਵੇ ਬੇਅੰਤ, ਬੇਅੰਤ ਨੇ ਜਿਹੜੇ ਉਹਦੇ ਗੁਣ ਗਾ ਰਹੇ ਨੇ, ਪਰ ਉਸ ਬੇਅੰਤ ਦੇ ਗਿਣਤੀ ਵਿੱਚ ਗੁਣ ਗਾਉਣ ਵਾਲੇ ਲੋਕ ਥੱਕ ਗਏ। ਅੰਤ ਇੱਕ ਤਿਲ ਨਹੀਂ ਪਾਸੀ, ਇੱਕ ਤਿਲ ਭਰ ਵੀ ਉਹਦਾ ਅੰਤ ਨਾ ਪਾ ਸਕੇ, ਉਹਦੀ ਸੀਮਾ ਤੈਅ ਨਾ ਕਰ ਸਕੇ, ਫੈਸਲਾ ਨਾ ਕਰ ਸਕੇ। ਰੱਬ ਇੰਨੇ ਕੁ ਗੁਣਾਂ ਦਾ ਮਾਲਕ ਹੈ। ਅਗਲੇ ਪਾਸੇ ਇੱਕ ਲਫ਼ਜ਼ ਨੇ, ਜਾਂ ਕੋ ਹੋਏ ਕਿਰਪਾਲ ਸੋ ਜਨ ਪ੍ਰਭ ਤੁਮੇ ਮਿਲਾ ਸੀ। ਜਿਹਦੇ ਤੇ ਤੂੰ ਰਹਿਮਤ ਕਰੇ, ਜਿਹਦੇ ਤੇ ਤੂੰ ਰਹਿਮਤ ਕਰੇ, ਉਹ ਜਨ, ਉਹ ਸੇਵਕ, ਉਹ ਭਗਤ ਤੈਨੂੰ ਮਿਲ ਪੈਂਦੇ, ਤੇਰੇ ਵਿੱਚ ਅਭੇਦ ਹੋ ਜਾਂਦਾ, ਤੂੰ ਉਹਨੂੰ ਆਪਣੇ ਵਿੱਚ ਥਾਂ ਦਿੰਦਾ। ਸੋ ਜਨ ਪ੍ਰਭ ਤੁਮੇ ਮਿਲਾ ਸੀ। ਹੁਣ ਅਗਲੇ ਪਾਸੇ ਉਸੇ ਤਰ੍ਹਾਂ ਟਰਨ ਕਰ ਗਏ ਜਿਵੇਂ ਪਿਛਲੀਆਂ ਸੋਈਆਂ ਸੀ ਗੁਰੂ ਵੱਲ, ਕਿਉਂਕਿ ਪਹਿਲਾਂ ਕਹਿ ਚੁੱਕੇ ਨੇ ਜਾਂ ਕੋ ਹੋਏ ਕਿਰਪਾਲ ਸੁਜਨ ਪ੍ਰਭ ਤੁਮੇ ਮਿਲਾ ਸੀ। ਹੁਣ ਕਹਿੰਦੇ ਨੇ ਧਨ ਧਨ ਤੇ ਧਨ ਜਨ ਜੇ ਕਿਰਪਾਲ ਹਰ ਹਰ ਭਾਏ, ਉੱਥੇ ਵੀ ਕਿਰਪਾਲ ਲਫ਼ਜ਼ ਹੈ, ਇੱਥੇ ਵੀ ਕਿਰਪਾਲ ਹੈ। ਪਹਿਲੀ ਲਾਈਨ 'ਚ ਵੀ ਹੋਏ ਜਾਂ ਕੋ ਹੋਏ ਕਿਰਪਾਲ ਸੁਜਨ ਪ੍ਰਭ ਤੁਮੇ ਮਿਲਾ ਸੀ। ਹੁਣ ਕਹਿੰਦੇ ਨੇ ਧਨ ਹੈ ਉਹ ਜਨ ਜਿਹਦੇ 'ਤੇ ਤੂੰ ਕਿਰਪਾਲ ਹੋਇਆ, ਉਹ ਜਨ ਕੌਣ ਹੈ? ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਾਰ। ਲਫ਼ਜ਼ ਹੀ ਬਦਲੇ ਨੇ, ਗੱਲ ਨਹੀਂ ਬਦਲੀ। ਕਹਿਣ ਲੱਗੇ ਧਨ ਧਨ ਤੇ ਧਨ ਜਨ ਜੇ ਕਿਰਪਾਲ ਹਰ ਹਰ ਭਾਉ, ਜਿਹਦੇ 'ਤੇ ਤੂੰ ਕਿਰਪਾਲ ਹੋਇਆ। ਸੋ ਜਨ ਪ੍ਰਭ ਤੁਮੇ ਮਿਲਾ ਸੀ, ਉਹ ਤੇਰੇ ਵਿੱਚ ਅਭੇਦ ਹੁੰਦਾ ਹੈ। ਗੁਰੂ ਨਾਨਕ ਜਨ ਜਿਹੜਾ, ਜਨ ਭਗਤ ਜਿਹੜਾ, ਨਾਨਕ ਭਗਤ ਹੈ, ਉਹ ਤੇਰੇ ਵਿੱਚ ਅਭੇਦ ਹੋ ਗਿਆ। ਧਨ ਧਨ ਤੇ ਧਨ ਜਨ, ਧਨ ਹੈ ਨਾਨਕ ਭਗਤ, ਧਨ ਹੈ ਜਨ ਨਾਨਕ ਭਗਤ ਜਿਹੜਾ ਤੇਰੇ ਵਿੱਚ ਅਭੇਦ ਹੋ ਗਿਆ, ਜਿਹਦੇ ਤੋਂ ਤੂੰ ਕਿਰਪਾਲ ਹੋਇਆ, ਰਹਿਮਤ ਕੀਤੀ, ਜਿਹਨੂੰ ਤੂੰ ਪ੍ਰਵਾਨ ਕਰ ਲਿਆ। ਜੇ ਕਿਰਪਾਲ ਹਰ ਹਰ ਭਇਓ, ਕਹਿਣ ਲੱਗੇ ਉਹ ਤੇਰੇ ਵਰਗਾ ਅਭੇਦ ਹੋ ਕੇ ਇੰਨੀ ਸ਼ਕਤੀਸ਼ਾਲੀ, ਇੰਨੀ ਬਖਸ਼ਿਸ਼ ਵਾਲਾ ਹੋ ਗਿਆ ਕਿ ਜਿਹਨੇ ਹੁਣ ਗੁਰੂ ਨਾਨਕ ਦੀ ਛੋਹ ਪ੍ਰਾਪਤ ਕਰ ਲਈ। ਹਰ ਗੁਰੂ ਨਾਨਕ ਜੀ ਨਾ ਪਰਸੇ, ਜਿਹਨੇ ਗੁਰੂ ਨਾਨਕ ਦੀ ਛੋਹ ਵੀ ਪ੍ਰਾਪਤ ਕੀਤੀ, ਉਹਦੀ ਝੋੜੀ ਕੀ ਪਿਆ ਲਓ, ਇੱਥੇ ਰੁਕਣਾ ਹੈ। ਮੈਂ ਪਿਛਲੀ ਗੱਲ ਨੂੰ ਨਾਲ ਅਛਲ ਨੂੰ ਤੋੜਨਾ ਚਾਹੁੰਦਾ। ਸੇ ਹਰ ਗੁਰੂ ਨਾਨਕ ਜੀ ਨੇ ਪਰਸੇ, ਸੇ ਜਨਮ ਮਰਨ ਦੋਥੇ ਰਹੇ ਹੋ,
ਉਹ ਜਨਮ ਮਰਨ ਤੋਂ ਰਹਿਤ ਹੋ ਗਿਆ। ਹੁਣ ਇੱਥੇ ਰੁਕਣਾ, ਬੜਾ ਪ੍ਰਚਲਿਤ ਇਹ ਲਫਜ਼ ਹੋ ਗਿਆ ਜਨਮ ਮਰਨ ਤੋਂ ਰਹਿਤ ਹੋਣਾ, ਜਨਮ ਮਰਨ ਮਿਟਾ ਲੈਣਾ, ਇਹ ਵੀ ਇੱਕ ਛਲਾਵਾ ਬਣ ਗਿਆ। ਇੱਕ ਫਿਕਰਾ ਜਿਹੜਾ ਸਾਨੂੰ ਬੜਾ ਹੀ ਕਨਫਿਊਜ਼ ਕਰ ਰਿਹਾ ਅਤੇ ਬੜੇ ਦਿਨਾਂ ਤੋਂ ਬੜੀਆਂ ਵਰ੍ਹਿਆਂ ਤੋਂ ਸਦੀਆਂ ਤੋਂ ਕਰ ਰਿਹਾ। ਕੋਈ ਲਫਜ਼ ਜਨਮ ਮਰਨ ਤੋਂ ਰਹਿਤ ਵਾਲਾ ਆ ਜਾਏ ਨਾ, ਅਸੀਂ ਅਰਦਾਸ ਹੀ ਸਮਝਦੇ ਹਾਂ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ, ਸਾਡੀ ਅਰਦਾਸ ਦਾ ਲਫਜ਼ ਜਨਮ ਮਰਨ ਤੋਂ ਰਹਿਤ ਕਰ ਲੈਣਾ। ਜਿਹੜੇ ਭਗਤ ਨੇ, ਸਿਮਰਨ ਕਰਨ ਵਾਲੇ ਨੇ, ਉਹਨਾਂ ਨੂੰ ਅਸੀਂ ਜਨਮ ਮਰਨ ਤੋਂ ਰਹਿਤ ਆਖਦੇ ਹਾਂ। ਜ਼ਰਾ ਕੱਲਾਂ ਕਈ ਬਾਣੀ ਦੀਆਂ ਵਿਚਾਰਨੀਆਂ ਨੇ, ਬੜਾ ਪ੍ਰਚਲਿਤ ਸ਼ਬਦ ਹੈ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮ, ਪ੍ਰਵਾਨ ਗਣੀ ਸੇ ਆਏ ਸਫਲ ਤਿਨਾ ਕੇ ਕੰਮ। ਅੱਗੇ ਜਾ ਕੇ ਇੱਕ ਤੁਕ ਆਉਂਦੀ ਹੈ, ਜਨਮ ਮਰਨ ਦੋਹੂ ਮੈਂ ਨਾਹੀ, ਸੇ ਜਨਮ ਮਰਨ ਦੋ ਥੇ ਰਹੋ। ਲਓ ਰੁਕਣਾ ਚਾਹੁੰਦਾ, ਜਨਮ ਮਰਨ ਦੋਹੂ ਮੈਂ ਨਾਹੀ। ਹੁਣ ਜ਼ਰਾ ਅਗਲੀ ਅੱਧੀ ਲਾਈਨ ਵੀ ਪੜ੍ਹਿਓ, ਜਨ ਪਰ ਉਪਕਾਰੀ ਆਏ। ਕਿਵੇਂ ਆਏ? ਜਨਮ ਤਾਂ ਲਿਆ ਨਹੀਂ, ਇੱਕ ਸਵਾਲ ਖੜਾ ਹੋ ਜਾਏਗਾ, ਜਨਮ ਤਾਂ ਹੋਇਆ ਨਹੀਂ, ਆਏ ਕਿਵੇਂ? ਬਿਨਾਂ ਜਨਮ ਤੋਂ ਵੀ ਕੋਈ ਆਉਂਦਾ ਹੈ, ਤੇ ਜਿਹੜਾ ਆਉਂਦਾ ਹੈ ਉਹ ਜਾਂਦਾ ਵੀ ਹੈ। ਅਸੀਂ ਤਾਂ ਜਨਮ ਨੂੰ ਹੀ ਆਵਣਾ ਸਮਝਦੇ ਹਾਂ ਨਾ, ਜਨਮ ਲਏਗਾ ਤਾਂ ਹੀ, ਇਕੱਲੀ ਆਤਮਾ ਤੇ ਆ ਨਹੀਂ ਸਕਦੇ। ਜੇ ਆਏਗੀ ਕੌਣ ਪਛਾਣੇਗਾ? ਇਕੱਲੀ ਆਤਮਾ ਬਿਨਾਂ ਸਰੀਰ ਤੋਂ, ਬਿਨਾਂ ਜਨਮ ਤੋਂ ਹੋਵੇ, ਅਸੀਂ ਉਹਨੂੰ ਭੂਤ ਆਖਣੇ? ਨਾਲ ਕਹਿ ਦਿੰਦੇ ਨੇ ਜਨਮ ਮਰਨ ਦੋ ਮੈਂ ਨਾ ਹੀ, ਨਾ ਉਹ ਜਨਮੇ ਨੇ ਨਾ ਉਹ ਮਰਨਾ, ਤੇ ਫਿਰ ਆਏ ਕਿਵੇਂ? ਜੇ ਕਹੀਏ ਕਿਸੇ ਵਿੱਚ ਪ੍ਰਵੇਸ਼ ਕੀਤੇ, ਤੇ ਉਹ ਜਿਸ ਵਿੱਚ ਪ੍ਰਵੇਸ਼ ਕੀਤੇ ਉਹ ਵੀ ਤਾਂ ਜਨਮਿਆ। ਜਿਹੜੇ ਜਨਮ ਮਰਨ ਦੋਹੂੰ ਮੈਂ ਨਾਹੀ ਹੈ, ਤਾਂ ਸਵਾਲ ਖੜਾ ਹੋਵੇਗਾ, ਜਨ ਪਰ ਉਪਕਾਰੀ ਆਏ ਕਿਵੇਂ? ਉਹਨਾਂ ਦੇ ਆਉਣ ਦਾ ਕੋਈ ਦ੍ਰਿਸ਼, ਕੋਈ ਰੂਪ, ਮਾਨ, ਤਰੀਕਾ? ਕਿਉਂਕਿ ਆਉਣ ਦਾ ਤਰੀਕਾ ਤਾਂ ਬਾਬਾ ਕਬੀਰ ਜੀ ਨੇ ਕਹਿ ਦਿੱਤਾ, ਕਹਿਣ ਲੱਗੇ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ ਬਾਟ ਕਾਹੇ ਨਹੀਂ ਆਇਆ। ਕੋਈ ਹੋਰ ਰਸਤਾ ਵੀ ਆਇਆ ਆਉਣ ਦਾ? ਸਵਾਲ ਖੜੇ ਹੋਣ, ਬਾਣੀ ਬਾਣੀ ਦਾ ਜਵਾਬ ਦੇਗੀ। ਸਵਾਲ ਖੜਾ ਹੋ ਗਿਆ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਆਨ ਬਾਟ ਕਾਹੇ ਨਹੀਂ ਆਇਆ। ਦੱਸ ਹੋਰ ਕਿਸੇ ਰਸਤੇ ਕਿਉਂ ਨਹੀਂ ਆਇਆ? ਕਿਉਂਕਿ ਉਹ ਰਸਤਾ ਹੀ ਕੋਈ ਨਹੀਂ, ਜਨਮ ਲੈਣਾ ਹੀ ਰਸਤਾ। ਤੇ ਉਹ ਜਿਹੜੇ ਜਨਮ ਮਰਨ ਤੋਂ ਰਹਿਤ ਹੋ ਗਏ ਉਹ ਆਏ ਕਿਵੇਂ? ਸਵਾਲ ਖੜਾ ਹੋਏਗਾ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਆਏ ਪਰ ਜਨਮ ਮਰਨ ਤੋਂ ਰਹਿਤ ਹੋ ਕੇ, ਇਹ ਸਵਾਲ ਖੜਾ ਹੋਇਆ। ਹੁਣ ਦੇਖਣਾ ਜਨਮ ਮਰਨ ਆਪਣੇ ਆਪ ਵਿੱਚ ਇੱਕ ਛਲ ਹੈ, ਜਿਹਦੇ ਵਿੱਚ ਅਸੀਂ ਸਾਰੇ ਛਲੇ ਹੋਏ ਹਾਂ। ਪ੍ਰਭੂ ਅਛਲ ਹੈ, ਗੁਰੂ ਨਾਨਕ ਅਛਲ ਹੈ। ਇੱਥੇ ਰੁਕਣਾ, ਮੇਰੇ ਸਾਹਮਣੇ ਤੁਕ ਆਈ, ਕਿਉਂਕਿ ਫਿਰ ਬਾਰ ਬਾਰ ਦੁਹਰਾ ਰਿਹਾ,
ਅਸੀਂ ਅਕੈਡਮੀ ਵਿੱਚ ਸਾਲ ਵਿੱਚ ਚਾਰ ਚਾਰ ਮਹੀਨੇ ਦੇ ਦੋ ਕੋਰਸ ਕਰਾ ਰਹੇ ਹਾਂ। ਗਰਮੀਆਂ ਦਾ ਕੋਰਸ, ਸਮਰ ਕੋਰਸ ਜਿਹੜਾ ਸੁਖਮਣੀ ਸਾਹਿਬ 'ਤੇ ਚੱਲ ਰਿਹਾ, ਅਤੇ ਸਰਦੀਆਂ ਦਾ ਵਿੰਟਰ ਕੋਰਸ ਬਾਬਾ ਕਬੀਰ ਜੀ ਦੀ ਰਚਨਾ 'ਤੇ ਚੱਲ ਰਿਹਾ। ਅਤੇ ਬਾਬਾ ਕਬੀਰ ਜੀ ਦੀ ਰਚਨਾ ਵਿੱਚੋਂ ਦੋ ਸ਼ਬਦ ਨਾਲ ਨਾਲ ਇਸ ਵਾਰ ਕੋਰਸ ਵਿੱਚ ਆਏ ਨੇ ਜਿਹੜਾ ਅੱਜ ਕੱਲ੍ਹ ਚੱਲ ਰਿਹਾ। ਦਾਸ ਜਦੋਂ ਉੱਥੇ ਨਹੀਂ ਹੁੰਦਾ ਸਰਦੀਆਂ 'ਚ, ਉਹ ਸਾਰੇ ਲੈਸਨ ਤਿਆਰ ਕਰਕੇ ਉੱਥੇ ਰੱਖ ਆਈਦੇ ਨੇ, ਦੇ ਆਈਦੇ ਨੇ। ਨੌਜਵਾਨ ਬੱਚੇ ਉਹ ਚਲਾ ਰਹੇ ਨੇ, ਹਰ ਹਫ਼ਤੇ ਪਾ ਦਿੰਦੇ। ਹੁਣ ਚੱਲ ਰਿਹਾ ਇਸ ਵੇਲੇ ਬਾਬਾ ਕਬੀਰ ਜੀ ਦੀ ਰਚਨਾ ਦਾ ਕੋਰਸ। ਮਿਹਨਤ ਕਰ ਰਿਹਾ ਸਾਂ ਉਹਦੇ 'ਚ ਦੋ ਸ਼ਬਦ ਨਾਲ ਨਾਲ ਆਏ ਐਸੇ ਵਿਸ਼ੇ 'ਤੇ ਕਿ ਆਖਿਰ ਜਨਮ ਮਰਨ ਹੈ ਕਿ ਮਨੁੱਖ ਜਨਮ ਮਰਨ ਤੋਂ ਪਰੇਸ਼ਾਨ ਕਿਉਂ ਹੈ। ਮੈਂ ਇੱਕ ਵਾਰ ਦੱਸ ਕੀਤੀ ਸੀ, ਇੱਕ ਪਾਸੇ 'ਤੇ ਅਸੀਂ ਆਖਦੇ ਹਾਂ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਅਤੇ ਇਹਦਾ ਮਤਲਬ ਤੈਨੂੰ ਹੁਕਮ ਚੰਗਾ ਨਹੀਂ ਲੱਗਦਾ ਕਿ ਹੁਕਮ ਹੈ। ਤਾਂ ਇਸ ਛਲਾਵੇ ਵਿੱਚੋਂ ਨਿਕਲਣਾ, ਇਸ ਠੱਗੀ ਵਿੱਚੋਂ ਨਿਕਲਣਾ, ਕਿਵੇਂ ਨਿਕਲਣਾ? ਬਾਬਾ ਕਬੀਰ ਜੀ ਦੇ ਦੋ ਸ਼ਬਦ ਬਿਲਕੁਲ ਨਾਲ ਨਾਲ ਨੇ। ਇੱਕ ਥਾਂ 'ਤੇ ਕਹਿੰਦੇ ਨੇ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਜਨਮ ਮਰਨ ਹੋ ਗਿਆ ਨਾ, ਅਗਨ ਦਹੇ ਮਰਨ, ਗਰਭ ਬਸੇਰਾ ਜਨਮ। ਬਾਬਾ ਕਬੀਰ ਕਹਿੰਦੇ ਨੇ, ਹੇ ਪ੍ਰਭੂ ਰਹਿਮਤ ਕਰ, ਮੇਰਾ ਇੱਕ ਦੁੱਖ ਕੱਟ ਦੇ, ਮੈਂ ਬੜਾ ਪਰੇਸ਼ਾਨ ਹਾਂ, ਬੜਾ ਦੁਖੀ ਹੋਇਆ। ਉਹ ਹੈ ਜਨਮ ਮਰਨ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੇ ਅਰ ਗਰਭ ਬਸੇਰਾ। ਹੈ ਦੁਖੀ ਕਿਉਂ ਹੈ, ਇੰਨਾ ਪਰੇਸ਼ਾਨ ਕਿਉਂ ਹੈ? ਹੁਣ ਜਿਹੜਾ ਇਹਦਾ ਆਰੰਭ ਹੈ ਨਾ ਸ਼ਬਦ ਦਾ, ਉਹ ਦੇਖਣਾ। ਜਹ ਮੁਖ ਪਾਂਚੋਂ ਅੰਮ੍ਰਿਤ ਖਾਏ। ਆਹ ਇੱਕ ਸਭ ਤੋਂ ਵੱਡਾ ਛਲਾਵਾ ਹੈ ਕਿ ਮਨੁੱਖ ਇਸ ਮਾਇਆ ਦੇ ਛਲਾਵੇ ਵਿੱਚ ਆ ਕੇ ਆਪਣੇ ਆਪ ਨੂੰ ਸਰੀਰ ਹੀ ਸਮਝ ਬੈਠਾ ਹੈ। ਲਓ ਇੱਥੇ ਰੁਕਣਾ ਹੈ। ਮਨੁੱਖ ਆਪਣੇ ਆਪ ਨੂੰ ਦੇਹ ਸਰੀਰ ਹੀ ਸਮਝ ਬੈਠਾ ਹੈ। ਇਸ ਲਈ ਜੀਵਨ ਵਿੱਚ ਜਿੰਨਾ ਆਡੰਬਰ ਕਰ ਰਿਹਾ ਸਭ ਸਰੀਰ ਲਈ, ਇਹ ਸਮਝਦਾ ਮੈਂ ਸਰੀਰ ਹਾਂ, ਮੈਨੂੰ ਜੀਵਨ ਮਿਲਿਆ, ਇਹ ਜੀਵਨ ਹੀ ਸਰੀਰ ਹੈ। ਜੀਵਨ ਨੂੰ ਇਹ ਸਰੀਰ ਦਾ ਨਾਮ ਦੇ ਬੈਠਾ ਹੈ। ਇਸ ਲਈ ਜੀਵਨ ਦਾ ਜਿੰਨਾ ਆਹਰ ਹੈ ਇਸ ਦਾ, ਉਹ ਸਰੀਰ ਲਈ ਹੈ। ਕੱਪੜੇ ਸਵਾਉਂਦਾ ਸਰੀਰ ਲਈ। ਮੈਂ ਇੱਕ ਵਾਰ ਕੀਤੀ ਸੀ, ਆਤਮਾ ਨੰਗੀ ਰਹਿ ਜਾਂਦੀ ਹੈ ਕਿਉਂਕਿ ਗੁਰੂ ਨੇ ਆਖ ਦਿੱਤਾ ਹਰ ਨਾਮ ਹਮਾਰਾ ਪਹਿਨਣ ਜਿੱਤ ਫਿਰ ਨੰਗੇ ਨਾ ਹੋਵੇ। ਉਹ ਇਹਦੇ ਕੋਲ ਹੈ ਨਹੀਂ, ਇਹ ਧਿਆਨ ਹੀ ਨਹੀਂ ਦਿੰਦਾ। ਜਿੰਨੀਆਂ ਕੱਪੜੇ ਦੀਆਂ ਮਿੱਲਾਂ ਨੇ ਸਾਰੀਆਂ ਸਰੀਰ ਦਾ ਕੱਪੜਾ ਹੀ ਬਣਾਉਂਦੀਆਂ ਨੇ। ਮਕਾਨ ਬਣਾਉਂਦਾ ਸਰੀਰ ਲਈ, ਧੁੱਪ ਛਾਂ ਤੋਂ, ਗਰਮੀ ਸਰਦੀ ਤੋਂ ਬਚਾਓ ਲਈ। ਜਿੰਨਾ ਭੋਜਨ ਬਣਦਾ, ਜਿੰਨੀ ਫੂਡ ਸਪਲਾਈ ਹੈ, ਉਹ ਸਾਰੀ ਸਰੀਰ ਲਈ। ਜਿੰਨੇ ਡਾਕਟਰ ਨੇ, ਜਿੰਨੀ ਮੈਡੀਕਲ ਪ੍ਰੈਕਟਿਸ ਹੈ, ਸਾਰੀ ਸਰੀਰ ਲਈ। ਜਿੰਨੇ ਰਿਸ਼ਤੇ ਨੇ, ਉਹ ਸਾਰੇ ਸਰੀਰ ਦੇ। ਜਿਸ ਦਿਨ ਸਰੀਰ ਚਲਾ ਜਾਂਦਾ, ਰਿਸ਼ਤੇ ਵੀ ਖਤਮ ਹੋ ਜਾਂਦੇ ਨੇ। ਜਬ ਲਗ ਤੇਲ ਦੀ ਵੈ ਮੁੱਖ ਬਾਤੀ, ਤਬ ਸੂਝੈ ਸਭ ਕੋ, ਤੇਲ ਜਲਾ ਬਾਤੀ ਠਹਿਰਾਨੀ, ਸੋਨਾ ਮੰਦਰ ਹੋਈ ਰੇ ਬੌਰੇ, ਤੋਂ ਘਰੀ ਨਾ ਰੱਖੇ ਕੋਈ। ਸਰੀਰ
ਜੀਵਨ ਦਾ ਸਾਰਾ ਦਾਰੋ ਮਦਾਰ ਇਹਨੇ ਸਰੀਰ 'ਤੇ ਰੱਖ ਲਿਆ, ਕਿਉਂਕਿ ਇਹਨੇ ਸਰੀਰ ਨੂੰ ਹੀ ਵੇਖਿਆ, ਆਪਣੇ ਆਪ ਨੂੰ ਸਰੀਰ ਹੀ ਸਮਝ ਲਿਆ। ਅਤੇ ਬੜੇ ਪਿਆਰ ਨਾਲ ਸਰੀਰ ਵਿੱਚ ਰਿਹਾ, ਸਰੀਰ ਨਾਲ ਇਹਦਾ ਮੋਹ ਹੋ ਗਿਆ, ਸਰੀਰ ਨਾਲ ਮੋਹ ਹੋ ਗਿਆ। ਮਨੁੱਖ ਕਿਸੇ ਮਕਾਨ ਵਿੱਚ 4-6 ਮਹੀਨੇ ਸਾਲ ਰਹਿ ਜਾਏ ਅਤੇ ਉਹ ਮਹੱਲਾ ਉਹ ਮਕਾਨ ਨੂੰ ਛੱਡਣਾ ਪੈ ਜਾਏ, ਬੜਾ ਦੁਖੀ ਹੁੰਦਾ, ਮੋਹ ਪੈ ਜਾਂਦਾ ਉਸ ਮਹੱਲੇ ਦੇ ਆਂਢ ਗੁਆਂਢ ਨਾਲ, ਪੜੋਸੀਆਂ ਨਾਲ ਮੋਹ ਪੈ ਜਾਂਦਾ, ਉਸ ਘਰ ਦੀਆਂ ਦੀਵਾਰਾਂ ਨਾਲ ਕੋਈ ਸੰਬੰਧ ਜੁੜ ਜਾਂਦਾ। ਹੁਣ ਉਹ ਘਰ ਛੱਡਣਾ ਔਖਾ ਹੁੰਦਾ, 6 ਮਹੀਨੇ ਸਾਲ 2 ਸਾਲ ਮੈਂ ਐਸੇ ਕਈ ਵੇਖੇ, ਘਰ ਬਦਲਣਾ ਪਵੇ ਅੱਖਾਂ ਵਿੱਚ ਅੱਥਰੂ ਹੁੰਦੇ ਨੇ। ਕੁਝ ਦਿਨ ਤੇ ਇੰਨਾ ਮਨ ਵਿੱਚ ਉਸ ਘਰ ਦਾ ਟਿਕਾਣਾ ਹੁੰਦਾ ਹੈ ਕਿ ਮਨੁੱਖ ਦੂਜੇ ਘਰ ਵਿੱਚ ਉਦੋਂ ਵੀ ਵੱਡੇ ਖੂਬਸੂਰਤ ਘਰ ਵਿੱਚ ਚਲਾ ਜਾਏ, ਪਰ ਮੁੜ ਮੁੜ ਉਸ ਵੱਲ ਪਾ ਕੇ ਵੀ ਉਸ ਗਲੀਓਂ ਲੰਘਦਾ ਹੈ ਆਪਣੇ ਘਰ ਨੂੰ, ਪੁਰਾਣੇ ਘਰ ਨੂੰ ਵੇਖਣ ਲਈ। ਅਤੇ ਮਿਹਨਤ ਕੀਤੀ ਸੀ, ਇੱਕ ਖਿਆਲ ਕਰਿਓ, ਜੇ 2-4 ਦਿਨ, 10-20 ਦਿਨ, ਸਾਲ 2 ਸਾਲ ਰਹਿਣ ਨਾਲ ਇੱਕ ਘਰ ਵਿੱਚ ਇੰਨਾ ਮੋਹ ਪੈਦਾ ਹੋ ਜਾਂਦਾ, ਅਤੇ ਜਿਸ ਸਰੀਰ ਦੇ ਘਰ ਵਿੱਚ 50-60-70 ਸਾਲ ਰਿਹਾ ਅਤੇ ਲਗਾਤਾਰ ਰਿਹਾ, ਉਹਦੇ ਨਾਲ ਇਹਦਾ ਮੋਹ ਕੋਈ ਨਹੀਂ। ਮੋਹ ਹੈ ਕਿਉਂਕਿ ਇਹਨੂੰ ਇਹ ਆਪਣਾ ਘਰ ਮੰਨ ਚੁੱਕਾ ਹੈ, ਇਹ ਹੀ ਸਮਝਦਾ ਮੇਰਾ ਟਿਕਾਣਾ ਹੈ, ਸਮਝਦਾ ਇਹੋ ਹੀ ਮੇਰਾ ਟਿਕਾਣਾ। ਹਾਲਾਂਕਿ ਬਾਬਾ ਫਰੀਦ ਨੇ ਆਵਾਜ਼ ਦੇ ਕੇ ਆਖਿਆ, ਸਾਈ ਜਾਏ ਸਮਾਲ ਜਿੱਥੇ ਹੀ ਤੋ ਵੰਜਣਾ, ਨਿਕਰਿਆ ਘਰ ਆ, ਹਜੇ ਘਰ ਤਾਂ ਤੂੰ ਆਇਆ ਹੀ ਨਹੀਂ, ਪਰ ਸਰੀਰ ਦੇ ਘਰ ਨਾਲ ਇਹਦਾ ਇੰਨਾ ਮੋਹ ਹੋ ਗਿਆ, ਮੋਹ ਹੋ ਗਿਆ ਸਰੀਰ ਕਰਕੇ ਸਾਰਾ ਜੀਵਨ ਇਸਨੇ ਗੁਜ਼ਾਰਿਆ, ਸਭ ਕੁਝ ਇਸਨੇ ਦੇਹ ਲਈ ਸਰੀਰ ਲਈ ਕੀਤਾ, ਸਰੀਰ ਹੀ ਇਹਨੇ ਆਪਣਾ ਜੀਵਨ ਸਮਝਿਆ, ਸਰੀਰ ਹੀ ਆਪਣਾ ਸੰਸਾਰ ਸਮਝਿਆ। ਜਿਸ ਦਿਨ ਇਹਨੇ ਸਰੀਰ ਛੱਡਿਆ ਉਸ ਦਿਨ ਆਖਿਆ ਮੈਂ ਸੰਸਾਰ ਛੱਡ ਰਿਹਾ, ਦੁਨੀਆ ਛੱਡ ਗਿਆ। ਪਰ ਬਾਬਾ ਕਬੀਰ ਜੀ ਨੇ ਵੀ ਇਹੋ ਗੱਲ ਆਖ ਦਿੱਤੀ, ਕਹਿਣ ਲੱਗੇ ਮਾਲਕ ਮੈਂ ਦੁਖੀ ਕਿਉਂ ਹਾਂ, ਜਿਸ ਲਈ ਮੈਂ ਆਖ ਰਿਹਾ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਕਹਿਣ ਲੱਗੇ ਮੇਰੇ ਕੋਲੋਂ ਦੇਖਿਆ ਨਹੀਂ ਜਾਂਦਾ, ਇਹ ਸਰੀਰ ਜਿਹਦੇ ਵਿੱਚ ਮੈਂ ਇੰਨਾ ਸਮਾਂ ਗੁਜ਼ਾਰਿਆ, ਇਹਨੂੰ ਪਾਲਦਾ ਰਿਹਾ, ਅਣਖ ਯਤਨ ਕਰਕੇ ਆਇਆ ਪਾਲੀ, ਦਿਨ ਰਾਤ ਸੰਭਾਲਦਾ ਰਿਹਾ ਪਾਲਦਾ ਰਿਹਾ, ਅਜੇ ਮੈਂ ਦਰਵਾਜ਼ਿਓਂ ਵੀ ਨਿਕਲਿਆ ਅਤੇ ਚੁੱਕ ਕੇ ਇਹਨਾਂ ਨੇ ਅੱਗ 'ਤੇ ਰੱਖ ਦਿੱਤਾ, ਜਿਹੜੇ ਮੂੰਹ ਵਿੱਚ ਮੈਂ ਚੁਣ ਚੁਣ ਕੇ ਅੰਮ੍ਰਿਤ ਬਣਾ ਬਣਾ ਭੋਜਨ ਪਾਏ, ਉਹਦਾ ਇਹਨਾਂ ਲਿਹਾਜ਼ ਹੀ ਨਹੀਂ ਕੀਤਾ। ਮੇਰਾ ਮੋਹ ਸੀ, ਮੈਂ ਤਾਂ ਦੁਖੀ ਹੋਣਾ ਹੀ ਸੀ, ਹੁਣ ਦੇਹ ਦੇ ਮੋਹ ਵਿੱਚ ਖਲੋਤਾ ਬਾਬਾ ਕਬੀਰ ਉਸ ਵਕਤ ਦਾ ਇੱਕ ਖਿਆਲ ਦੇ ਰਿਹਾ, ਕਹਿੰਦਾ ਜੇ ਮੁਖ ਪੰਚੋਂ ਅੰਮ੍ਰਿਤ ਖਾਏ ਤਿਤ ਮੁਖ ਦੇਖਤ ਲੂ ਕਟ ਲਾਏ। ਮੇਰੇ ਦੇਖ ਜੀਗੇ, ਅਜੇ ਮੈਂ ਦਰਵਾਜ਼ਿਓਂ ਬਾਹਰ ਨਿਕਲਿਆ, ਹਜੇ ਦਰਵਾਜ਼ਾ ਛੱਡਿਆ, ਉਹ ਮੇਰੇ ਘਰ ਨੂੰ ਮੇਰੇ ਦਰਵਾਜ਼ੇ ਨੂੰ ਮੂੰਹ ਨੂੰ ਜਿਹਦੇ ਵਿੱਚ ਮੈਂ ਅੰਮ੍ਰਿਤ ਪਾਇਆ, ਜਿਹਨੂੰ ਮੈਂ ਦਿਨ ਰਾਤ ਸਜਾਇਆ, ਜਿਹਨੂੰ ਪਲਦਾ ਰਿਹਾ, ਮੇਰੇ ਦੇਖਦਿਆਂ ਦੇਖਦਿਆਂ ਮੇਰੇ ਘਰ ਨੂੰ ਇਹਨਾਂ ਨੇ ਅੱਗ ਲਾ ਦਿੱਤੀ। ਜੇ ਮੁਖ ਪੰਚੋਂ ਅੰਮ੍ਰਿਤ ਖਾਏ ਤਿਤ ਮੁਖ ਦੇਖਤ ਲੂਕਟ ਲਾਏ। ਕਹਿਣ ਲੱਗੇ ਮੈਂ ਤੇ ਤੜਪਦਾ ਰਿਹਾ, ਆਵਾਜ਼ਾਂ ਦਿੰਦਾ ਰਿਹਾ, ਮੇਰਾ ਘਰ ਹੈ, ਮੈਂ ਇਹਨੂੰ ਪਾਲਿਆ, ਕਿਸੇ ਨਾ ਸੁਣਿਆ। ਲਓ ਜਨਮ ਮਰਨ ਕਿੱਥੋਂ ਪੈਦਾ ਹੁੰਦਾ, ਆਪਾਂ ਕਹਿੰਦੇ ਹਾਂ ਨਾ ਅੰਤ ਮਤੇ ਦਾ ਗਤਾ। ਬਾਬਾ ਰੁਚਨ ਨੇ ਵੀ ਆਪਣੀ ਜ਼ਬਾਨ ਨੂੰ ਗੱਲ ਆਖ ਦਿੱਤੀ, ਅੰਤਕਾਲ ਜੋ ਲਕਸ਼ਮੀ ਸਮਰੇ ਐਸੀ ਚਿੰਤਾ ਮੈਂ ਜੋ ਮਰੇ ਸਰਪ ਜੋਣ ਵਾਲ ਵਾਲਾ ਉਤਰੇ, ਅੰਤਕਾਲ ਜੋ ਮੰਦਰ ਸਮਰੇ ਐਸੀ ਚਿੰਤਾ ਮੈਂ ਜੇ ਮਰੇ ਪ੍ਰੇਤ ਜੋਣ ਵਾਲ ਵਾਲਾ ਉਤਰੇ। ਆਪਾਂ ਵੀ ਕਹਿੰਦੇ ਨੇ ਅੰਤ ਮਤੇ ਦਾ ਗਤਾ, ਉਹ ਆ ਜਿਹੜਾ ਮਨੁੱਖ ਦੇਹ ਦੇ ਤਲ 'ਤੇ ਜਿਉਂਦਾ ਹੈ ਨਾ,
ਜਿਹੜਾ ਦੇਹ ਅਭਿਆਸੀ ਆ ਕੇਵਲ, ਜਿਹੜਾ ਸਰੀਰ ਦੇ ਤਲ 'ਤੇ ਜਿਉਂਦਾ, ਉਹਦੀ ਨਿਸ਼ਾਨੀ ਹੈ, ਉਹਦਾ ਅੰਤ ਸਮਾਂ ਵੀ ਦੇਹ 'ਤੇ ਹੀ ਖਲੋਤਾ ਹੁੰਦਾ। ਜੈ ਮੁੱਖ ਦੇਖ ਅਤੇ ਲੂਕਟ, ਉਹ ਪਿਛਾਂ ਵਾਰ ਵਾਰ ਦੇਖਦਾ, ਉਹਦਾ ਧਿਆਨ ਜਾਂਦਾ ਮੁੜ ਮੁੜ ਦੇਹ ਵੱਲ, ਕਿਉਂਕਿ ਦੇਹ ਨੂੰ ਹੀ ਉਹਨੇ ਸਾਰੀ ਜ਼ਿੰਦਗੀ ਸੰਭਾਲਿਆ ਹੁੰਦਾ, ਦੇਹ ਲਈ ਜੀਆ ਹੁੰਦਾ। ਇਸ ਲਈ ਉਹਨੂੰ ਮੁੜ ਦੇਹ ਹੀ ਮਿਲਦੀ ਹੈ, ਭਾਵੇਂ ਕੋਈ ਮਿਲ ਜਾਏ, ਇਹਨੂੰ ਅਸੀਂ ਜਨਮ ਕਹਿ ਦਿੰਦੇ ਹਾਂ। ਉਹਨੂੰ ਦੇਹ ਮਿਲਦੀ ਅਤੇ ਬਾਬਾ ਕਬੀਰ ਜੀ ਨੇ ਖਿਆਲ ਦਿੱਤਾ, ਕਹਿਣ ਲੱਗੇ, ਜੇ ਮੁਖ ਪਾਂਚੋਂ ਅੰਮ੍ਰਿਤ ਖਾਏ, ਤਿਤ ਮੁਖ ਦੇਖਤ ਲੂਕਟ ਲਾਏ, ਇੱਕ ਦੁੱਖ ਰਾਮ ਰਾਏ, ਕਾਟੋ ਮੇਰਾ ਅਗਨ ਦਹੇ ਅਰ ਗਰਭ ਬਸੇਰਾ, ਕਾਇਆ ਬਿਗੂਤੀ ਬੋ ਵਿਦਵਾਤੀ। ਕਹਿਣ ਲੱਗੇ ਮੈਂ ਤਾਂ ਪਰੇਸ਼ਾਨ ਹੋ ਗਿਆ, ਇਹ ਕਾਇਆ ਨੂੰ ਬੜੇ ਢੰਗਾਂ ਨਾਲ ਬਰਬਾਦ ਕਰ ਦਿੱਤਾ, ਜਿਸ ਕਾਇਆ ਵਿੱਚ ਮੈਂ ਜੀਵਨ ਗੁਜ਼ਾਰਿਆ, ਜਿਸ ਘਰ ਵਿੱਚ ਮੈਂ ਰਿਹਾ। ਕਾਇਆ ਬਿਗੂਤੀ ਬੋ ਵਿਦਵਾਤੀ, ਕੋ ਜਾਰੇ ਕੋ ਗੱਡ ਲੇ ਮਾਟੀ। ਕਿਸੇ ਨੇ ਦੇਖਦਿਆਂ ਦੇਖਦਿਆਂ ਜਲਾ ਦਿੱਤੀ, ਕਿਸੇ ਨੇ ਮਿੱਟੀ ਵਿੱਚ ਗੱਡ ਕੇ ਦਫਨਾ ਦਿੱਤੀ। ਦੁਖੀ ਹੋ ਗਿਆ, ਹੁਣ ਦੇਖਣਾ ਹੈ ਨਿਰੰਕਾਰ ਵੱਲੋਂ, ਗੁਰੂ ਵੱਲੋਂ ਜਵਾਬ ਕੀ ਮਿਲਿਆ। ਇਹ ਸ਼ਬਦ ਪਹਿਲਾ ਹੈ ਬਾਬਾ ਕਬੀਰ ਜੀ ਦਾ, ਇਹਦੇ ਅਗਲਾ ਹੀ ਇੱਕ ਸ਼ਬਦ ਹੈ, ਬਿਲਕੁਲ ਨਾਲ ਹੀ ਜਵਾਬ ਹੈ। ਕਹਿਣ ਲੱਗੇ, ਜਿੰਨੀ ਦੇਰ ਮੈਂ ਦੇਹ ਅਧਿਆਸ ਵਿੱਚ ਖੜਾ ਸਨ, ਕੇਵਲ ਆਪਣਾ ਜੀਵਨ ਸਰੀਰ ਹੀ ਸਮਝ ਲਿਆ ਸੀ, ਅਤੇ ਸਰੀਰ ਦੇ ਆਹਰ ਵਿੱਚ ਹੀ ਸਾਰੀਆਂ ਕਮਾਈਆਂ, ਸਾਰੀਆਂ ਕਿਰਤਾਂ, ਸਾਰੀਆਂ ਸੋਚਾਂ। ਉਨੀ ਦੇਰ ਮੇਰਾ ਜਨਮ ਅਤੇ ਮਰਨ ਸੀ, ਮੈਨੂੰ ਦੁੱਖ ਵੀ ਸੀ ਜਨਮ ਮਰਨ ਦਾ। ਜਿਹਦਾ ਦੁੱਖ ਹੋਵੇ ਉਹਦੇ ਕੋਲ ਹੀ ਮਨੁੱਖ ਬਚਦਾ ਹੈ ਨਾ, ਜੇ ਆਖਦਾ ਜਨਮ ਮਰਨ ਨਿਵਾਰ ਲਿਓ, ਕਿਉਂਕਿ ਦੁਖੀ ਹੈ। ਉਨੀ ਦੇਰ ਜਨਮ ਅਤੇ ਮਰਨ ਦਾ ਦੁੱਖ ਵੀ ਸੀ, ਪਰ ਕਹਿਣ ਲੱਗੇ ਹੁਣ ਬਦਲ ਗਿਆ। ਹੁਣ ਅਗਲਾ ਸ਼ਬਦ ਪੜ੍ਹਿਓ ਜ਼ਰਾ, ਕਹਿੰਦੇ ਨੇ ਹੁਣ ਬਦਲ ਗਿਆ। ਜਦੋਂ ਦਾ ਮੈਂ ਪ੍ਰਭੂ ਨਾਲ, ਪ੍ਰੀਤਮ ਨਾਲ, ਪਰਮੇਸ਼ਵਰ ਨਾਲ ਇੱਕ ਹੋਇਆ ਨਾ, ਹੁਣ ਮੈਨੂੰ ਦੇਹ ਨਹੀਂ ਦਿਸਦੀ, ਇਹਦੇ ਅੰਦਰ ਬੈਠਾ ਪਰਮੇਸ਼ਵਰ ਦਿਸਦਾ। ਹੁਣ ਮੈਨੂੰ ਸਰੀਰ ਨਹੀਂ ਦਿਸਦਾ, ਇਹਦੇ ਅੰਦਰ ਬੈਠਾ ਹੋਇਆ ਪ੍ਰਭੂ ਨਾਲ ਮੇਰਾ ਸੰਬੰਧ ਹੋ ਗਿਆ। ਹੁਣ ਤਾਂ ਮੈਨੂੰ ਅੱਗ ਦੀ ਲਾਟ ਵੀ ਜਲਾਉਂਦੀ ਦਿਸਦੀ ਹੈ ਨਾ ਮੇਰੇ ਸਰੀਰ ਨੂੰ, ਅਤੇ ਮੈਂ ਸਮਝਣਾ ਪਰਮਾਤਮਾ ਪ੍ਰਭੂ ਕਿੰਨੇ ਖੂਬਸੂਰਤ ਰੂਪ ਵਿੱਚ ਮੇਰੇ ਸਰੀਰ ਨੂੰ ਆਪਣੀ ਗਲਵਕੜੀ ਵਿੱਚ ਲੈ ਰਿਹਾ। ਹੁਣ ਮੈਨੂੰ ਦੁੱਖ ਹੀ ਨਹੀਂ ਰਿਹਾ, ਜਨਮ ਅਤੇ ਮਰਨ ਦਾ ਦੁੱਖ ਹੀ ਖਤਮ ਹੋ ਗਿਆ, ਹੁਣ ਕਿਹਨੂੰ ਮਿਟਾਉਣਾ। ਕਹਿਣ ਲੱਗੇ ਅਗਲੇ ਸ਼ਬਦ ਵਿੱਚ, ਆਪੇ ਭਾਵਕ, ਬਿਲਕੁਲ ਨਾਲ ਦਾ ਅਗਲਾ ਸ਼ਬਦ ਜਿਹਦੇ ਵਿੱਚ ਜਵਾਬ ਹੈ, ਆਪੇ ਭਾਵਿਕ ਆਪੇ ਪਵਨਾ, ਜਾ ਰਹੇ ਖਸਮ ਤਾਂ ਰਾਖੇ ਕਵਨਾ। ਪੈ ਗਿਆ ਨਾ, ਜਦੋਂ ਦੇਹ ਸੁੱਚਾ ਉੱਠਦਾ ਨਾ, ਜਿੰਨੀ ਦੇਰ ਸੰਸਾਰ ਇਸ ਸਰੀਰ ਦੇ ਛਲਾਵੇ ਵਿੱਚ, ਸਰੀਰ ਮਾਇਆ ਹੈ, ਦੇਖਣ ਵਾਲੀ ਹਰ ਇੱਕ ਚੀਜ਼ ਮਾਇਆ ਹੈ, ਨਿਰੰਕਾਰ ਵੀ ਆਇਆ ਆਕਾਰ ਵਿੱਚ, ਪਰ ਉਹ ਅਸਲ ਹੈ, ਬਸ ਆਹ ਫਰਕ। ਕਹਿਣ ਲੱਗੇ, ਆਪੇ ਭਾਵਕ ਆਪੇ ਪਵਨਾ, ਜਾ ਰਹੇ ਖਸਮ ਤਾਂ ਰਾਖੇ ਕਵਨਾ। ਹੁਣ ਤਾਂ ਉਹਦਾ ਹੁਕਮ ਹੋ ਗਿਆ, ਹੁਣ ਨਾ ਮੈਨੂੰ ਜਨਮ ਦਾ ਕੋਈ ਦੁੱਖ ਹੈ, ਨਾ ਮਰਨ ਦਾ ਕੋਈ ਦੁੱਖ ਹੈ, ਕਿਉਂਕਿ ਜਨਮ ਦਾ ਸਰੀਰ ਹੈ ਜਿਹੜਾ ਮੈਂ ਨਹੀਂ, ਮਰਨ ਦਾ ਸਰੀਰ ਹੈ ਜਿਹੜਾ ਮੈਂ ਨਹੀਂ। ਹੁਣ ਤੱਕ ਮੈਂ ਆਪਣੇ ਆਪ ਨੂੰ ਸਰੀਰ ਹੀ ਸਮਝਿਆ ਸੀ, ਔਰ ਗੁਰੂ ਦੇ ਮਿਲਿਆ ਇਹ ਜਨਮ ਮਰਨ ਕਿਵੇਂ ਮਿਟਦਾ, ਕਿਉਂਕਿ ਗੁਰੂ ਸਮਝਾ ਦਿੰਦਾ ਤੂੰ ਸਰੀਰ ਨਹੀਂ, ਕਿਤੇ ਆਪਣਾ ਜੀਵਨ ਸਰੀਰ ਦੇ ਦੁਆਲੇ ਹੀ ਨਾ ਬਿਤਾ ਲਈ। ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਕਹਿੰਦੇ ਨੇ, ਕਹੋ ਨਾਨਕ ਗੁਰ ਭਰਮ ਚੁਕਾਇਆ, ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੇ ਨਾ ਆਵੇ ਜਾਇਆ। ਆਉਣਾ ਨਾਲ ਹੀ ਖਤਮ ਹੋ ਗਿਆ,
मरना भी खत्म हो गया। लो ए है हर गुरु नानक जी ने परस्यो से जन्म मरन दो थे। गुरु ने शरीर का भरम दरमियान बिचों चुका दिता और बाबा कबीर ने भी हो गल आखी, कहन लगे कौन को पूत पिता कहो काको। ये सारे शरीर दे रिश्ते ने, कौन को पूत पिता को काको, कौन मरे को दे संतापो। केड़ा मर गया जिंदा दूजे नु संताप हो रहा है। जन्म मरण की यही है ना, कौन मरे को दे संतापो, कहन लगे हार ठग जग को ठगौरी लाई। उन्हें छलावे दी माया पैदा कर दी, असी सारे ही छले गए। ते एक रब है जेड़ा माया नु पैदा करके भी उन्दे विच रह के भी छलिया नहीं जांदा। आ फर्क है निरंकार आकार अछल पूर्ण अविनाशी, क्योंकि वो अछल है इसलिए अविनाशी, वो मरदा नहीं, ना वो मरे ना हो वैसो। ये जन्म ते मरन एक छलावा है, एक भरम है जेड़ा केवल शरीर नाल संबंध रखता है। ते जिन्नी देर मनुख अपने शरीर दे द्वारा ही सारा जीवन बितांदा है ना, सब कुछ शरीर दे आर विच लगा रहिंदा है, ते शरीर नू ही जीवन समझ लैंदा है, इस तों अगे किते नहीं जांदा, उन्हों जन्म मरन दा दुख महसूस करदा है। ते गुरु कहिंदे ने जिस दिन गुरु समझा दिंदा है भलिया तू शरीर नहीं, उस दिन मौत ते आउना जाना खत्म हो जाता है। सतगुरु ने आख्या, कहन लगे कहो नानक गुर भरम चुकाया, कहो नानक गुर भरम चुकाया, ना कोई मरे ना कोई मरे ना आवे जाया, हर गुरु नानक जिन परसियो, हर गुरु नानक जिन परसियो, से जन्म मरने दो थे रहे हो, से जन्म मरन दो थे रहो, हर गुरु नानक जिन परसियो, हर गुरु नानक जिन परसियो, हर गुरु नानक जिन परसियो। आओ इसलिए इनका केंद्रीय शब्द लफज एक है अछल। संसार छलावे विच आ गया, धोखे विच आ गया, ते शरीर दे तल ते जीवंदा रहा। ते मैं एक बार कीती सी हो कारण ये गुरु भी शरीर विच पालदा है, रब भी शरीर विच पालदा है, ये सारा छला है। ते प्रभु आकार विच आके भी अछल है, निरंकार आकार अछल, ते अछल होने करके अविनाशी है, ना उमरे ना होवे सोग, देंदा रहे ना चुके भोग। इसलिए इस शरीरिक छलावे तो इस दिसन वाली दुनिया नू ही अपने जीवन का केंद्र बना बैना, इस भरम तो बाहर निकलना। इन्हां शब्दां नाल मैं जा चुका, फतेह बुलाओ, वाहिगुरु जी का खालसा, वाहिगुरु जी।